ਸਾਰੇ ਖੁੱਲ ਜਾਓ ਭਾਜੀ, ਪਿੱਛੋਂ ਵਧੀਆ ਹੋ ਜਾਊਗੀ ਨਾ ਇਹਨਾਂ ਤੇ ਆ ਕੇ ਇਹਨਾਂ ਨੂੰ 6,000 ਰੁਪਇਆ 6,000 ਰੁਪਇਆ ਮਹੀਨਾ। ਹਾਲਾਂਕਿ ਪਹਿਲਾਂ ਇਹ ਜਿਹੜਾ ਕੰਮ ਕਰਦੇ ਸੀ ਉਹ ਓਪਨ ਸੀ, ਉਹਦੇ ਵਿੱਚ ਇਹਨਾਂ ਨੂੰ ਇਹ ਜ਼ਰੂਰੀ ਨਹੀਂ ਰੋਜ਼ ਵੀ ਜਾ ਸਕਦੇ, ਦੋ ਦਿਨ ਛੱਡ ਕੇ ਵੀ ਜਾ ਸਕਦੇ ਡੀਸੀ ਰੇਟ ਤੇ, ਉਦੋਂ ਵੀ ਕਿਤੇ ਘੱਟ ਰੇਟ ਤੇ ਇਹਨੂੰ ਹੈਗਾ ਜਿਹੜਾ ਇਹਨਾਂ ਗਰੀਬ ਲੋਕਾਂ ਨੂੰ ਖੁੱਲ ਜਾਓ ਆਪਾਂ ਵੀ ਬਣ ਯਾਰ ਮੜੇ ਆ ਸੇਵਾ ਕਰਨੀ ਚਾਹੁੰਦੇ ਨੇ। ਸੋ ਬਾਕੀ ਦਾ ਜਿਹੜਾ ਵਿਸਥਾਰ ਚ ਹੈ ਇਹ ਜਿਹੜੇ ਪਾਰਟ ਇਹਨਾਂ ਦੇ ਹੈਗੇ ਨੇ ਉਹ ਇਹਨਾਂ ਨੂੰ ਵਿਸਥਾਰ ਚ ਦੱਸਣਗੇ ਤੁਹਾਨੂੰ। ਇਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਉਹਦਾ ਕਾਰਨ ਹੈ ਇੱਕ, ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਮਜ਼ਦੂਰ ਨੇ ਜਿਹੜੇ ਕਿਰਤੀ ਕਾਮੇ ਨੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਕੂੜਾ ਲੈ ਕੇ ਜਾਂਦੇ ਨੇ, ਅੱਜ ਉਹਨਾਂ ਦੇ ਸਿਰ 'ਤੇ ਬਹੁਤ ਵੱਡੀ ਇੱਕ ਕਿਰਤਾ ਜਿਹੜੀ ਇੱਕ ਪ੍ਰਾਈਵੇਟ ਕੰਪਨੀ ਅਤੇ ਨਗਰ ਨਿਗਮ ਦੀ ਇੱਕ ਸੋਚੀ ਸਮਝੀ ਚਾਲ ਹੈ ਕਿ ਸਾਰੇ ਬੰਦਿਆਂ ਨੂੰ ਆਪਣੇ ਅੰਡਰ ਲੈ ਕੇ ਇਹਨਾਂ ਤੋਂ ਜਾਨਵਰਾਂ ਵਾਂਗੂ ਕੰਮ ਕਰਾਉਣਾ ਚਾਹੁੰਦੇ ਨੇ। ਅੱਜ ਅਸੀਂ ਜੇ ਨਗਰ ਨਿਗਮ ਹੈ ਉਹ ਇਹਨਾਂ ਦੇ ਨਾਲ ਧੱਕਾ ਕਰਨ ਜਾ ਰਹੀ ਹੈ ਅਤੇ ਅਸੀਂ ਡੱਟ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ। ਇਹਨਾਂ ਦਾ ਕਹਿਣਾ ਹੈ ਜਿਹੜਾ ਸਾਨੂੰ ਜਿਹੜਾ ਇਹਨਾਂ ਨੇ ਦੱਸਿਆ ਕਿ ਇਹ ਆਪਣੇ ਤੌਰ 'ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਪਹਿਲਾਂ 30 ਰੁਪਏ ਲੈਂਦੇ ਸੀ ਕੋਈ ਮਹੀਨਾ ਹਰ ਇੱਕ ਘਰ ਤੋਂ ਕੀਤਾ, ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆ ਰਹੀਆਂ ਨੇ ਉਹ 100 ਰੁਪਇਆ ਕਰਨ ਜਾ ਰਹੀਆਂ ਅਤੇ ਇਹਨਾਂ ਨੂੰ 60 ਰੁਪਏ ਦੇਣਾ ਉਹ ਫਰਕ ਪਾਉਣਾ ਜਾ 60 ਰੁਪਏ ਦੇ ਵਿੱਚ ਉਹ ਵੱਖ ਵੱਖ ਤਰੀਕੇ ਨਾਲ ਅੱਜ ਛੋਟੀ ਤਾਦਾਦ ਦੇ ਵਿੱਚ ਨੇ, ਆਉਣ ਵਾਲੇ ਦਿਨਾਂ 'ਚ ਇਹ ਪੂਰੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਪਟਿਆਲਾ ਸ਼ਹਿਰ ਦੇ ਜਿੰਨੇ ਵੀ ਨੇ ਸਾਥੀ ਉਹ ਸਾਰੇ ਇੱਥੇ ਪਹੁੰਚਣਗੇ। ਅਤੇ ਹੁਣ ਮੈਂ ਦੀਪਕ ਜੀ ਜਿਹੜੇ ਇੱਥੋਂ ਕਰਿਆ ਹੋਇਆ ਸਾਰੀ ਰਿਕਾਰਡਿੰਗਾਂ ਮੇਰੇ ਕੋਲ ਸਾਰੇ ਕਾਗਜ਼ ਪਏ ਨੇ, ਮੇਰੇ ਨਾਲ ਗੱਲ ਕਰਨੀ ਆ, ਮੇਰੇ ਤੋਂ ਗੱਲ ਕਰੋ, 10-20 ਰੁਪਏ ਦੀ ਗੱਲ ਨਹੀਂ ਹੈਗੀ। ਅੱਜ ਅਸੀਂ 30 ਦਿਨ ਕੰਮ ਕਰਕੇ 100 ਰੁਪਏ ਲੈਂਦੇ ਹਾਂ, ਤੁਸੀਂ 30 ਦਿਨ ਕੰਮ ਕਰੇ 50,000 ਰੁਪਏ ਲੈਣ, 1,00,000 ਰੁਪਏ ਲੈਂਦੇ ਹੋ, ਸਾਡਾ ਕੰਮ ਖੋਣ ਆਏ ਤੁਸੀਂ? ਮੇਰੇ ਨਾਲ ਕੋਈ ਗੱਲ ਨਾ ਕਰੇ ਅਫਸਰ ਆ ਕੇ, ਮੈਂ ਬੱਚੇ ਕਿੱਥੇ ਲੈ ਕੇ ਜਾਵਾਂ ਆਪਣੇ? ਅਸੀਂ ਬੱਚੇ ਸਾਰੇ ਕਿੱਥੇ ਲੈ ਕੇ ਜਾਵਾਂਗੇ? ਅਸੀਂ ਕੂੜਾ ਕਰਕਟ ਚੱਕ ਕੇ ਸਾਰਾ ਗੰਦ ਗੇਰਦੇ ਹਾਂ, ਤੁਸੀਂ ਗਿੱਲਾ ਸੁੱਕਾ ਕਰਨ ਨੂੰ ਕਿਹਾ ਅਸੀਂ ਕਰਿਆ, ਸ਼ਾਬਾਸ਼, ਗਿੱਲਾ ਸੁੱਕਾ ਕਰਨ ਨੂੰ ਅਸੀਂ ਕਰ ਰਹੇ ਹਾਂ, ਤੁਸੀਂ ਦੱਸੋ ਕਿੱਥੇ ਓਬਜੈਕਸ਼ਨ ਕਿੱਥੇ ਤੇ ਉੱਠੇ ਦਾ? ਮੈਂ ਕਹਿੰਦਾ ਸਰਕਾਰ ਕਿਹੜੀ ਆ ਮੈਨੂੰ ਦੱਸੇ, ਮੇਰੇ ਨਾਲ ਗੱਲ ਕਰੇ, ਓਬਜੈਕਸ਼ਨ ਕੀ ਹੈ? ਸਰਕਾਰ ਦਾ ਓਬਜੈਕਸ਼ਨ, ਓਬਜੈਕਸ਼ਨ ਤਾਂ ਦੱਸੋ, ਓਬਜੈਕਸ਼ਨ ਇਹ ਹੈ ਜੀ ਕਿ ਅਸੀਂ ਕੂੜਾ ਬਾਹਰ ਕਰ ਰਹੇ ਹਾਂ, ਪੁੱਛਦਾ ਲੈਣ ਦਾ ਯਾਰ ਜੁੜਦਾ, ਲੇਕਿਨ ਅਸੀਂ ਗਿੱਲਾ ਸੁੱਕਾ ਕੂੜਾ ਗੇਰ ਰਹੇ ਹਾਂ। ਸਾਨੂੰ ਕਮੇਟੀ ਦੇ ਨਾਲ ਇੱਕ ਦਫ਼ਤਰ ਮਿਲਿਆ ਕੂੜਾ ਗੇਰਨ ਨੂੰ, ਗਿੱਲਾ ਸੁੱਕਾ ਕੂੜਾ, ਸਾਰੀਆਂ ਰਿਕਾਰਡਿੰਗਾਂ, ਸਾਰਾ ਬਾਇਓਡਾਟਾ ਮੇਰੇ ਕੋਲ ਪਿਆ, ਮੈਨੂੰ ਦੱਸੇ ਕਿੱਥੇ ਗਿਰਨਾ ਗਿੱਲਾ ਸੁੱਕਾ ਕੂੜਾ? ਮੈਂ ਦਊਂਗਾ, ਤੁਸੀਂ ਖਾਦ ਬਣਾਉਣੀ ਖਾਦ ਬਣਾਓ, ਲੇਕਿਨ ਸਾਡੇ ਰੁਜ਼ਗਾਰ ਦੇ ਲੱਤ ਨਾ ਮਾਰੋ, ਪਿੱਛੇ ਹੋ ਜਾਓ ਸਾਰੇ, ਜੋੜਾ ਵੀ ਕੋਈ ਹੈਗਾ ਤੁਹਾਡਾ? ਤੁਹਾਡਾ ਆਮ ਆਦਮੀ ਪਾਰਟੀ ਨੂੰ ਕੀ ਓਬਜੈਕਸ਼ਨ ਹੈ? ਮੈਂ ਆਪਣੇ ਤਿੰਨ ਬੇਟੀਆਂ 4 ਟੱਬਰ ਪਾਲ ਰਿਹਾ ਆਪਣਾ, ਇਹ ਬੱਚੇ ਵੀ ਸਾਰੇ ਜੋ ਵੀ ਖੜਿਆ ਉਰੇ ਨਗਰ ਜੋ ਵੀ ਖੜਿਆ ਇਹ ਸਭ ਇਸ ਕੰਮ ਤੋਂ ਚੱਲ ਰਿਹਾ। ਤੁਸੀਂ ਦੱਸੋ ਅਸੀਂ ਕੰਮ ਛੱਡ ਦੇਣਾ, ਸਾਨੂੰ ਨੌਕਰੀ ਦਿਓ, ਅਸੀਂ ਨੌਕਰੀ ਪਾਉਂਦੇ, ਸਾਨੂੰ ਨੌਕਰੀ ਦਿਓ, ਜਾਓ ਜਿੱਥੇ ਮਰਜ਼ੀ ਕਹੋ ਉੱਥੇ ਕੰਮ ਕਰਾਂਗੇ, ਤੁਸੀਂ ਕੰਮ ਲੈ ਜਾਣਾ, ਅਸੀਂ ਕਾਰਪੋਰੇਸ਼ਨ ਨੂੰ ਕਹਿੰਦਾ ਜਿਹਨੂੰ ਮਰਜ਼ੀ ਕਹਿੰਦੇ, ਜਿਹਨੇ ਕੰਮ ਲੈ ਜਾਣਾ ਸਾਡਾ ਕੰਮ ਲੈ ਜਾਓ। ਸਾਡੇ ਬੰਦੇ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਇਹ ਕੰਮ ਨਹੀਂ ਕਰਨਾ ਹੈਗਾ। ਕੀ ਨਾਮ ਹੈ ਭਾਜੀ ਤੁਹਾਡਾ? ਮੇਰਾ ਨਾਮ ਵਿਜੇ ਕੁਮਾਰ ਆ ਜੀ। ਭਾਜੀ ਕੀ ਮਾਮਲਾ ਹੈ ਜਿਹੜਾ ਹੋਰ? ਇਹ ਮਾਮਲਾ ਤੁਹਾਡੇ ਸਾਹਮਣੇ ਜੋ ਵੀ ਗੱਲ ਚੱਲ ਰਹੀ ਹੈ ਜੀ, ਇਹ ਜਾਣ ਕੇ ਸਾਨੂੰ ਨਾ ਧਮਕਾ ਰਹੇ ਨੇ, ਡਰਾ ਰਹੇ ਨੇ। ਕੌਣ ਡਰਾ, ਕੌਣ ਰਿਹਾ? ਜਿਹੜੇ ਕੰਪਨੀ ਵਾਲੇ ਆਏ ਹੋਏ ਨੇ, ਜਿਹੜੇ ਪ੍ਰਾਈਵੇਟ ਕੰਪਨੀ ਆਈ ਹੋਈ ਆ, ਇਹ ਡਰਾ ਰਹੇ ਨੇ। ਸਾਡੇ ਨਾਲ ਹਾਲੇ ਤੱਕ ਕੋਈ ਗੱਲ ਨਹੀਂ ਹੋਈ, ਪਹਿਲਾਂ ਹੋਈ ਸੀ, ਉਹ ਕੰਪਨੀ ਚਲੀ ਗਈ ਜੀ, ਇਹ ਹੁਣ ਦਾ ਮਾਮਲਾ ਜੀ, ਪਹਿਲਾਂ ਜਿਹੜਾ ਸੀਗਾ ਸੁਲਝ ਗਿਆ ਸੀਗਾ ਜੀ, ਦੁਬਾਰਾ ਫੇਰ ਪੰਗਾ ਪਾ ਲਿਆ ਜੀ। ਪੰਗਾ ਕਿਸ ਗੱਲ ਦਾ ਪਾਇਆ? ਹਰੀ ਭਰੀ ਕੰਪਨੀ ਆਈ ਹੈ ਗਿੱਲਾ ਸੁੱਕਾ ਕੂੜਾ ਅਸੀਂ ਕਰਿਆ ਹੋਇਆ, ਠੀਕ ਹੈ ਨਾ? ਜੋ ਖਾਦ ਬਣਾਉਣੀ ਜੋ ਕੁਛ ਕਰਨਾ ਅਸੀਂ ਕਰਿਆ, ਬਸ ਕਾਰਪੋਰੇਸ਼ਨ ਕਿਹਾ ਜਾਂਦੀ ਆ, ਗਿੱਲਾ ਸੁੱਕਾ ਕੂੜਾ, ਨਗਰ ਨਿਗਮ ਕਿਹਾ ਜਾਣਾ, ਮੇਅਰ ਕਿਹਾ ਜਾਣਾ, ਕਮਿਸ਼ਨਰ ਸਾਹਿਬ ਕਿਹਾ ਜਾਂਦੇ ਨੇ। ਇੱਕ ਕਮਿਸ਼ਨਰ ਸਾਹਿਬ ਸੀਗੇ ਆਪਣੇ ਖਹਿਰਾ ਸਾਹਿਬ ਸੀਗੇ, ਉਹਨਾਂ ਨੇ ਗਿੱਲਾ ਸੁੱਕਾ ਕੂੜਾ ਮੰਗਿਆ ਸੀ, ਅਸੀਂ ਦਿੱਤਾ, ਅਸੀਂ ਕਰਿਆ ਸਾਰਾ ਕੁਛ। ਖਹਿਰਾ ਸਾਹਿਬ ਨੂੰ ਪੁੱਛ ਕੇ ਦੇਖਿਓ, ਉਹਨਾਂ ਦਾ ਫੋਨ ਨੰਬਰ ਲਓ, ਖਹਿਰਾ ਸਾਹਿਬ ਨੂੰ ਪੁੱਛੋ ਵੀ ਰਿੰਕੂ ਕੌਣ, ਰਿੰਕੂ ਨੇ ਗਿੱਲਾ ਸੁੱਕਾ ਕੂੜਾ ਕਰਿਆ ਔਰ ਕਰਾਇਆ। ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ? ਸਾਨੂੰ
ਅਸੀਂ ਸਨ ਮਹਾਰਾਜ ਦੱਸ ਵੀ ਸਾਰਾ ਮੇਰੇ ਫਾਦਰ ਸਾਹਿਬ ਦਾ ਕੰਮ ਸੀ ਸਾਲ ਦਾ ਹੋਗਾ ਲਗਭਗ ਨਾਲ ਕੋਈ 25 ਸਾਲ ਤੋਂ ਕਰਾ 30 ਸਾਲ ਨੂੰ ਲੈ ਕੇ ਨਵੇਂ ਨਵੇਂ ਨਗਰ ਨਿਗਮ ਦੇ ਜਾਂ ਕਿਸੇ ਨੇ ਗੱਲ ਕੀਤੀ ਹੈ ਮੇਅਰ ਨਾਲ ਮੈਂ ਮਿਲਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਦਾ ਕੋਈ ਮਿਲਿਆ ਨਹੀਂ ਮਿਲਦੇ ਉਹ ਕਹਿੰਦਾ ਕੰਪਨੀ ਨਾਲ ਗੱਲ ਕਰੋ ਸਾਡਾ ਕੋਈ ਲੈ ਲਓ ਨੀਤੀ ਰਹੇਗੀ ਸਾਡੀ ਨੀਤੀ ਕੁਛ ਨਹੀਂ ਹੈ ਸਾਡੀ ਨੀਤੀ ਹੈ ਸਾਡਾ ਕੰਮ ਸਾਨੂੰ ਕਰਨ ਦਿੱਤਾ ਜਾਵੇ ਜਿੱਦਾਂ ਨਗਰ ਨਿਗਮ ਚਾਹੁੰਦੀ ਅਸੀਂ ਕੰਮ ਕਰਨ ਤਿਆਰ ਅਗਰ ਮੈਂ ਕਰਨ ਦਿੱਤਾ ਤਾਂ ਕੀ ਹੋਏਗਾ ਤੁਹਾਡਾ ਕੀ ਤੇਲ ਪਾ ਕੇ ਮਰ ਜਾਵਾਂਗੇ ਹੋਰ ਕੀ ਕਰੀਏ ਮਰਨ ਵਾਲਾ ਕੰਮ ਜਾਂ ਰੋਟੀ ਨਹੀਂ ਹੈਗੀ ਕਰਮਾ ਖਾਣ ਨੂੰ ਬੱਚਿਆਂ ਨੂੰ ਕੁਛ ਨਹੀਂ ਹੈਗਾ ਮਰਨ ਵਾਲਾ ਕੰਮ ਮਰ ਜਾਵਾਂਗੇ ਫਿਰ ਅਸੀਂ ਸਾਰੇ ਮਰਾਂਗੇ ਅਸੀਂ ਰਿੰਕੂ ਪ੍ਰਧਾਨ ਜਿੰਦਾਬਾਦ ਰਿੰਕੂ ਪ੍ਰਧਾਨ ਜਿੰਦਾਬਾਦ ਰਿੰਕੂ ਪ੍ਰਧਾਨ ਜਿੰਦਾਬਾਦ ਰਿੰਕੂ ਪ੍ਰਧਾਨ ਜਿੰਦਾਬਾਦ ਹਰੀ ਭਰੀ ਬਚਾਓ ਆਪਣਾ ਰੁਜ਼ਗਾਰ ਬਚਾਓ ਰਿੰਕੂ ਪ੍ਰਧਾਨ ਜਿੰਦਾਬਾਦ ਰਿੰਕੂ ਪ੍ਰਧਾਨ ਜਿੰਦਾਬਾਦ ਰਿੰਕੂ ਪ੍ਰਧਾਨ ਜਿੰਦਾਬਾਦ ਹਰੀ ਭਰੀ ਮੁਰਦਾਬਾਦ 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 ਹਰੀ ਭਰੀ ਮੁਰਦਾਬਾਦ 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 ਰਿੰਕੂ ਪ੍ਰਧਾਨ ਸਾਰੇ ਬਣਾਂਗੇ ਸਾਰੇ ਕਰਾਂਗੇ ਜੇ ਕੋਈ ਆਗਾ ਕੰਮ ਨੂੰ ਛੱਡਾਂਗੇ ਬਾਕੀ ਸਾਰਿਆਂ ਨੂੰ ਅਫਸਰਾਂ ਨੂੰ ਕਿਸੇ ਨੂੰ ਵੀ ਕੋਈ ਗਲਤੀ ਸਾਡੀ ਮਾਫ਼ ਕਰਿਓ ਸਾਰੇ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕਹਿੰਦਾ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਬੀਬਾ ਜੀ ਨੂੰ ਬੇਨਤੀ ਆ ਥੋੜ੍ਹੇ ਚੰਦਾ 'ਚ ਇਹਨਾਂ ਨੂੰ ਪਿੱਛੇ ਕਰੋ ਕੰਮ ਕਰਾਉਣਾ ਸਾਤੋਂ ਕਰਾ ਜਿੱਦਾਂ ਕਰਨਾ ਅਸੀਂ ਕਰਕੇ ਦੇਵਾਂਗੇ ਬੋਲੋ ਸਾਡੇ ਪੇਟ 'ਤੇ ਲਾਤ ਨਾ ਮਾਰੋ ਬੋਲੋ ਸ਼ਹਿਰ ਵਾਲਮੀਕਿ ਗੁਸਤਾਖੀ ਮਾਫ਼ ਕਰੇ ਬਾਬਾ ਜੀ ਬੋਲਿਆ ਗਿਆ ਕੋਈ ਨਾ ਕੋਈ ਚੱਕਰ ਨਹੀਂ ਬੜੇ ਹਾਂਜੀ ਭਾਈ ਦੱਸ ਦਿਓ ਜੀ ਕੀ ਗੱਲ ਹੋਈ ਕਿੱਥੇ ਸੀ ਲੋਕਾਂ ਨੇ ਚੱਕਰੋ ਪਟਿਆਲਾ ਸ਼ਹਿਰ ਦੇ ਵਿੱਚ ਵੱਖ ਵੱਖ ਕਲੋਨੀਆਂ ਵੱਖ ਵੱਖ ਇਲਾਕਿਆਂ ਦੇ ਵਿੱਚ ਜਿਹੜੇ ਕੂੜਾ ਇਕੱਠਾ ਕਰਦੇ ਨੇ ਇਹਨਾਂ ਵੱਲੋਂ ਇੱਕ ਮੈਸੇਜ ਸੀ ਅਤੇ ਸਾਨੂੰ ਆਮ ਆਦਮੀ ਪਾਰਟੀ ਨੂੰ ਇਹਨਾਂ ਦੇ ਜਿਹੜੇ ਸਰਬਸੰਮਤੀ ਨਾਲ ਜਿਹੜੇ ਨੁਮਾਇੰਦੇ ਅਤੇ ਪ੍ਰਧਾਨ ਚੁਣੇ ਜਾਣ ਵਾਲੇ ਮਿਸਟਰ ਦੀਪਕ ਨੇ ਉਹਨਾਂ ਦਾ ਫੋਨ ਆਇਆ ਸੀ ਰਾਤ ਕਿ ਆਮ ਆਦਮੀ ਪਾਰਟੀ ਅਤੇ ਸਾਨੂੰ ਜਿਹੜਾ ਅੱਗੇ ਸਪੋਰਟ ਕਰੇ ਅਸੀਂ ਅੱਜ ਇੱਥੇ ਪਹੁੰਚੇ ਤਾਂ ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਕਿ ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਹਰ ਸਮੇਂ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਆਮ ਆਦਮੀ ਪਾਰਟੀ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ ਅਤੇ ਡਟ ਕੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਹੋਰ ਵੀ ਜਿਹੜੀ ਜਥੇਬੰਦੀਆਂ ਨੂੰ ਜੇ ਕਿਤੇ ਪ੍ਰੋਬਲਮ ਆਉਂਦੀ ਹੈ ਜਾਂ ਕਿਤੇ ਪ੍ਰਸ਼ਾਸਨ ਦੇ ਵਿੱਚ ਜਾ ਕੇ ਮਿਲਣਾ ਤਾਂ ਅਸੀਂ ਉਹਨਾਂ ਸਾਰਿਆਂ ਦਾ ਵੀ ਸਾਥ ਦੇਵਾਂਗੇ ਅਤੇ ਇਹਨਾਂ ਦਾ ਵੀ ਸਾਥ ਤੁਹਾਡੇ ਖਿਲਾਫ ਇਹਨਾਂ ਵੱਲੋਂ ਇੱਕ ਕੋਈ ਪਰਸਨ ਸੀਗਾ ਜੀ ਉਹ ਕਹਿੰਦਾ ਸੀਗਾ ਕਿ ਪਾਰਟੀ ਦਾ ਨਾਮ ਨਹੀਂ ਲੈਣਾ ਅਸੀਂ ਤਾਂ ਪਾਰਟੀ ਦੇ ਨੁਮਾਇੰਦੇ ਹਾਂ ਜੀ ਸਾਨੂੰ ਇਹਨਾਂ ਦੀ ਪਾਰਟੀ ਦੇ ਇਹਨਾਂ ਦੇ ਹੀ ਨੁਮਾਇੰਦਿਆਂ ਨੇ ਸਾਨੂੰ ਬੁਲਾਇਆ ਸੀਗਾ ਇੱਥੇ ਅਤੇ ਉਹ ਕਹਿੰਦੇ ਸੀ ਵੀ ਉਹ ਉਹਨਾਂ ਦਾ ਕਾਂਗਰਸ ਦੇ ਨਾਲ ਸਹਿਚਾਰ ਕਾਫੀ ਜ਼ਿਆਦਾ ਹੈ ਜਿਹੜੇ ਬੰਦੇ ਨਾਰਾਜ਼ਗੀ ਦਿਖਾ ਰਹੇ ਨੇ ਅਤੇ ਮਹਿਲ ਵੱਲੋਂ ਉਹਨਾਂ ਨੂੰ ਫੋਨ ਆਇਆ ਸੀਗਾ ਕਿ ਜਾ ਕੇ ਉੱਥੇ ਦਾ ਜਿਹੜਾ ਮੌਕਾ ਸਾਂਭੋ ਅਤੇ ਉਹਨਾਂ ਨੇ ਆ ਕੇ ਫਿਰ ਇੱਥੇ ਇਹਨਾਂ ਦੀਆਂ ਮੰਗਾਂ ਕੀ ਨੇ ਜੀ ਇਹਨਾਂ ਦੀ ਮੰਗਾਂ ਇਹ ਨੇ ਜਿਹੜਾ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਨਗਰ ਨਿਗਮ ਵੱਲੋਂ ਇੱਕ ਕੰਟਰੈਕਟ ਕੀਤਾ ਗਿਆ ਜੀ ਹਰੀ ਭਰੀ ਕੋਈ ਕੰਪਨੀ ਹੈ ਉਹਦੇ ਨਾਲ ਅਤੇ ਉਹ ਕਾਰਪੋਰੇਸ਼ਨ ਅਤੇ ਹਰੀ ਭਰੀ ਕੰਪਨੀ ਇਹਨਾਂ ਨੂੰ ਆਪਣੇ ਅੰਡਰ ਲੈਣਾ ਚਾਹੁੰਦੀ ਹੈ ਅਤੇ ਇਹਨਾਂ ਦੀ ਮੰਗ ਇਹ ਹੈ ਕਿ ਇਹ ਆਜ਼ਾਦੀ ਦੇ ਤੌਰ 'ਤੇ ਜਿਵੇਂ ਪਹਿਲਾਂ ਤੋਂ ਕੰਮ ਕਰ ਰਹੇ ਸੀ ਉੱਦਾਂ ਹੀ ਕੰਮ ਕਰਨਾ ਚਾਹੁੰਦੇ ਨੇ ਕਿਉਂਕਿ ਜਿਹੜੀ ਵਿੱਚੋਂ ਵੇਸਟ ਨਿਕਲਦੀ ਹੈ ਜਾਂ ਕੁਛ ਹੈ ਉਹਦੇ ਨਾਲ ਇਹਨਾਂ ਦੇ 4 ਪੈਸੇ ਦੀ ਆਮਦਨ ਜਿਹੜੀ ਵੱਧ ਜਾਂਦੀ ਹੈ ਅਤੇ ਹਰੀ ਭਰੀ ਜਿਹੜੀ ਕੰਪਨੀ ਹੈ ਉਹ ਇਹਨਾਂ ਨੂੰ ਇਹੋ ਜਿਹਾ ਕੁਛ ਸੈਗਰੀਗੇਟ ਨਹੀਂ ਕਰਨ ਦਊਗੀ ਅਤੇ ਇਹਨਾਂ ਨੂੰ ਇੱਕ ਬਸ ਲੰਬਸਮ ਜਿਹੜਾ ਕੋਠੀ ਦਾ 50 ਰੁਪਏ ਰੇਟ ਹੀ ਲੈਂਦੇ ਨੇ ਉਹੀ ਦੇਣ ਨੂੰ ਤਿਆਰ ਹੈ ਅਤੇ ਇਹਨਾਂ ਦੀ ਮੰਗ ਵੀ ਇਹੀ ਹੈ ਕਿ ਜਿਹੜਾ ਅਸੀਂ ਉੱਥੋਂ ਦੀ ਕਬਾੜ ਕੱਢਦੇ ਹਾਂ ਵਿੱਚੋਂ ਮਿਹਨਤ ਕਰਦੇ ਹਾਂ ਅਤੇ ਉਹਦੇ ਨਾਲ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਚੱਲਦਾ ਬਾਅਦ 'ਚ ਫਿਰ ਬਹੁਤ ਸਮੱਸਿਆ ਸਰ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ ਉਰੇ ਜਿਨ੍ਹਾਂ ਨੇ ਤੁਹਾਨੂੰ ਮੈਸੇਜ ਕੀਤਾ ਸੀ ਰਾਤੀ ਹਾਂਜੀ ਉਹ ਉਰੇ ਆ ਕੇ ਤੁਹਾਡੇ ਮੀਡੀਆ ਦੇ ਸਾਥੀਆਂ ਦੇ ਵਿੱਚ ਕਹਿ ਕੇ ਗਏ ਨੇ ਕਿ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਜੀ ਰਾਤ ਮੈਨੂੰ ਫੋਨ ਆਇਆ ਸੀਗਾ ਜੀ ਤਕਰੀਬਨ 7:30 ਵਜੇ ਅਤੇ ਅਸੀਂ ਉਹਨਾਂ ਦੇ ਮੈਸੇਜ 'ਤੇ ਇੱਥੇ ਪਹੁੰਚੇ ਹਾਂ ਤੁਹਾਨੂੰ ਮੀਡੀਆ ਸਾਥੀਆਂ ਨੂੰ ਵੀ ਬਲਕਿ ਜਿਹੜਾ ਮੈਸੇਜ ਲਗਾਉਣ ਦੀ ਜ਼ਿੰਮੇਵਾਰੀ ਇਹਨਾਂ ਨੇ ਹੀ ਦਿੱਤੀ ਸੀ ਮੈਨੂੰ ਕਿ ਮੀਡੀਆ ਵਾਲੇ ਨੂੰ ਸੁਨੇਹਾ ਲਾ ਦਿੱਤਾ ਜਾਵੇ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਰ ਦੇਖਿਆ ਜਾਵੇ ਕਿ ਇੱਕ ਪਾਸੇ ਤੁਹਾਨੂੰ ਬੁਲਾਇਆ ਗਿਆ ਦੂਜੇ ਪਾਸੇ ਇਹਨਾਂ ਵੱਲੋਂ ਨਾਰਾਜ਼ਗੀ ਦਿਖਾਈ ਗਈ ਰਿੰਕੂ ਪ੍ਰਧਾਨ ਹੈ ਜਿਹੜਾ ਇਹਨਾਂ ਉਹੀ ਗੱਲ ਕਰਦੇ ਨਹੀਂ ਜਿਹੜਾ ਉਹ ਬੰਦਾ ਹੈਗਾ ਉਹ ਆਪ ਹੀ ਆਪਣੇ ਮੂੰਹੋਂ ਕਹਿ ਕੇ ਗਈ ਜੀ ਉਹ ਕਿਉਂ ਮਹਿਲ ਦੇ ਨਾਲ ਬਹੁਤ ਅੱਛੇ ਸੰਬੰਧ ਨੇ ਅਤੇ ਮਹਿਲ ਦੇ ਖਿਲਾਫ ਉਹ ਕਿਵੇਂ ਚਲਾ ਜਾਵੇ ਠੀਕ ਹੈ ਜੀ ਲੈਣਾ ਦੇਣਾ ਬੁਲਾਇਆ ਕੋਈ ਗਿਆ ਸਾਰਾ ਇੱਥੇ ਦੇਖਣਾ ਸੀ ਹੋਰ ਕਿੱਥੋਂ ਦੇਖਾਂਗੇ ਜੀ ਅਸੀਂ ਸਾਡਾ ਕੰਮ ਨਾ ਖੋਇਆ ਜਾਵੇ ਸਾਡਾ ਕੰਮ ਨਾ ਖੜ ਜਾਵੇ ਸਾਨੂੰ ਦੱਸੋ ਕੰਮ ਕਰਨਾ ਕਿਹਦਾ ਅਸੀਂ ਕੰਮ ਕਰਨ ਨੂੰ ਤਿਆਰ ਹਾਂ ਬਸ ਅਸੀਂ ਤਿਆਰ ਹਾਂ ਕੰਮ ਕਰਨ ਨੂੰ ਕਿਸੇ ਨੂੰ ਮਿਲੇ ਤੁਸੀਂ ਕਮਿਸ਼ਨ ਵਗੈਰਾ ਮੇਅਰ ਨੂੰ ਬਾਈ ਖਹਿਰਾ ਸਾਹਿਬ ਸੀਗੇ ਖਹਿਰਾ ਸਾਹਿਬ ਨੇ ਕਰਤਾ ਦੀ ਪਰੇ ਇਹਨਾਂ ਨੂੰ ਹੁਣ ਬੀਬਾ ਜੀ ਆਏ ਨਾ ਜੈ ਬੀਬਾ ਜੀ ਅਮਰਤਵਾ ਦੀ ਕੌਣ ਨੇ ਨਾਂ ਨਹੀਂ ਜਾਣਦਾ ਉਹਨਾਂ ਦਾ ਮੈਂ ਬੀਬਾ ਜੀ ਨੇ ਬੇਨਤੀ ਆ ਚਰਨਾਂ 'ਚ ਮੇਰੇ ਕਿ ਬੀਬਾ ਜੀ ਕੰਮ ਅਸੀਂ ਕਰਨ ਨੂੰ ਤਿਆਰ ਹਾਂ ਤੁਸੀਂ ਕਹੋ ਜਿੱਦਾਂ ਕਰਨਾ ਗਿੱਲਾ ਸੁੱਕਾ ਕੂੜਾ ਅਸੀਂ ਦੇਵਾਂਗੇ ਠੀਕ ਹੈ ਜੀ ਹੋਰ ਕਿੱਥੇ ਚਾਹੀਦਾ ਜਿੱਥੇ ਕਹੋ ਉੱਥੇ ਪਹੁੰਚਾਵਾਂਗੇ ਓਕੇ ਭਾਈ ਕੀ ਗੱਲ ਹੋ ਜੀ ਇਕੱਠੇ ਹੋ ਕੇ ਕੀ ਨਾਮ ਤੁਹਾਡਾ
ਦੇਖੋ ਜੀ ਹਰ ਮੀਡੀਆ ਵਾਰ ਵਾਰ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਕੋਈ ਪਬਲਿਸਿਟੀ ਨਹੀਂ ਕਰਦਾ ਚਾਹੁੰਦਾ ਆਪਣੀ, ਮੈਨੂੰ ਕੁਛ ਨਹੀਂ ਚਾਹੀਦਾ ਆਪਣੇ ਵਾਸਤੇ, ਮੈਨੂੰ ਚਾਹੀਦਾ ਮੇਰਾ ਰੁਜ਼ਗਾਰ, ਮੇਰੇ ਭਾਈਚਾਰੇ ਦਾ ਰੁਜ਼ਗਾਰ, ਠੀਕ ਹੈ ਜੀ। ਵੀ ਬੇਨਤੀ ਹੈ ਸਰਕਾਰ ਦੇ ਚਰਨਾਂ 'ਚ, ਸਾਨੂੰ ਸਾਡਾ ਕੰਮ ਕਰਨ ਦਿਓ, ਸਾਨੂੰ ਨਾ ਬੇਰੁਜ਼ਗਾਰ ਕਰੋ। ਬਾਈ ਜੀ ਨਾਂ ਕੀ ਹੈ ਤੁਹਾਡਾ? ਮੇਰਾ ਨਾਂ ਰਿੰਕੂ ਹੈ ਜੀ। ਉਰੇ ਇਕੱਠੇ ਹੋ ਕੇ ਨਾਮ ਹੈ ਰਿੰਕੂ। ਬਾਕੀ ਹੱਥ ਜੋੜ ਕੇ ਬੇਨਤੀ ਆ ਕਿਸੇ ਕੋਲ, ਮੈਂ ਪਬਲਿਸਿਟੀ ਨਹੀਂ ਹੋਣਾ ਚਾਹੁੰਦਾ, ਨਾ ਮੈਂ ਕੋਈ ਲੀਡਰ ਹਾਂ, ਮੈਂ ਨਾ ਲੀਡਰ ਹਾਂ, ਮੈਂ ਕਿਸੇ ਸਰਕਾਰ ਦਾ ਕੌਣ ਨਹੀਂ ਕੰਮ ਕਰਨ ਦੇ ਰਿਹਾ ਤੁਹਾਨੂੰ। ਆਪਣੇ ਰੁਜ਼ਗਾਰ ਚਾਹੀਦਾ ਸਾਨੂੰ, ਰੁਜ਼ਗਾਰ ਸਾਡੇ ਭਾਈਚਾਰੇ ਦਾ, ਸਾਡੇ ਬਾਲ ਬੱਚੇ ਦਾ, ਰੋਟੀ ਰੋਟ ਚਾਹੀਦੀ ਆ ਸਾਨੂੰ, ਜਿੱਥੋਂ ਅਸੀਂ ਕੰਮ ਕਰਕੇ ਖਾਈਏ। ਤੁਹਾਡੀਆਂ ਮੰਗਾਂ ਕੀ? ਮੰਗਾਂ ਕਿਆ? ਕੁਛ ਵੀ ਮੰਗਾਂ ਨਹੀਂ, ਸਾਡੀਆਂ ਮੰਗਾਂ ਇਹ ਨਾ, ਸਾਡਾ ਕੰਮ ਚਾਹੀਦਾ ਬਸ, ਅਸੀਂ ਕੰਮ ਆਪੇ ਕਰਾਂਗੇ ਜੀ, ਆਪੇ ਚਾਹਾਂਗੇ। ਗਿੱਲਾ ਸੁੱਕਾ ਚਾਹੁੰਦੀ ਹੈ ਕਾਰਪੋਰੇਸ਼ਨ ਸਰਕਾਰ, ਅਸੀਂ ਗਿੱਲਾ ਸੁੱਕਾ ਕਰਾਂਗੇ। ਹਾਂਜੀ ਬਾਈ ਦੱਸੋ ਕੀ ਦੱਸੋ? ਅਸੀਂ ਗਿੱਲਾ ਸੁੱਕਾ ਕਰਾਂਗੇ, ਕੋਈ ਵੀ ਕੰਮ ਚਾਹੁੰਦਾ ਕਰਨ ਨੂੰ ਕਾਰਪੋਰੇਟ, ਗਿੱਲਾ ਸੁੱਕਾ ਕੂੜਾ ਮੰਗਣੀ ਜੋ ਵੀ ਕਰਨਾ ਅਸੀਂ ਕਰਨ ਨੂੰ ਤਿਆਰ ਹਾਂ ਜੀ। ਜਿੱਥੇ ਕਹੋ ਕੂੜਾ ਬਚਾਉਣਾ ਆ, ਤੁਸੀਂ ਕਹੋ ਕਿਹੜੇ ਡੰਪ ਦੇ ਕੂੜਾ ਬਣਾਇਆ ਤੁਹਾਡੇ, ਗਿੱਲੇ ਸੁੱਕੇ ਪੀਟਸ ਬਣਾਏ ਨੇ, ਅਸੀਂ ਕੂੜਾ ਗੇਰਨ ਨੂੰ ਤਿਆਰ ਹਾਂ ਉੱਥੇ, ਮੇਰੇ ਨਾਲ ਗੇਰੋਗੇ ਕੂੜਾ? ਗਿੱਲਾ ਸੁੱਕਾ ਗੇਰਾਂਗੇ ਜੀ ਅਸੀਂ, ਸਾਰਾ ਕੂੜਾ ਅਸੀਂ ਗਿੱਲਾ ਸੁੱਕਾ ਜਿੱਥੇ ਕਹੋ ਉੱਥੇ ਗੇਰਾਂਗੇ। ਕੌਣ ਆ ਨਾਲ ਮੇਰੇ? ਜੈ ਵਾਲਮੀਕਿ, ਹਰ ਵਾਲਮੀਕਿ। ਕੌਣ ਨਹੀਂ ਕੰਮ ਕਰਦੇ ਰਿਹਾ ਤੁਹਾਨੂੰ? ਹਰੀ ਭਰੀ ਕੰਪਨੀ ਹੈ ਜਿਹੜੀ, ਕਿਉਂਕਿ ਬੇਚਾਰੇ ਜੋ ਵੀ ਹੈ ਲਾ ਲਓ, ਮੈਂ ਵੀ ਲਾ ਲਓ, ਮੈਂ ਵੀ ਬੇਚਾਰਾ ਹੀ ਹਾਂ, ਮੈਂ ਇਹਨਾਂ ਨੂੰ ਬੇਚਾਰਾ ਕਹੀ ਜਾਂਦਾ, ਮੈਂ ਵੀ ਕੂੜੇ ਦੇ ਕੰਮ ਕਰਦਾ ਮਹਾਰਾਜ, ਮੇਰੇ ਬੱਚੇ ਉੱਥੋਂ ਪਲਦੇ ਨੇ, ਇਹ ਸਾਰੇ ਬੇਚਾਰੇ, ਸਾਰੇ ਅੰਗੀ ਸਾਥੀ ਮੇਰੇ ਹੈਗੇ ਨੇ ਨਾਲ ਜੁੜੇ ਹੋਏ। ਇੱਕ ਆਪਾਂ ਨੂੰ ਚਾਹੀਦਾ ਤੁਹਾਡਾ ਸਹਾਰਾ ਕੰਮ ਕਰ ਦਾ, ਜੇ ਸਰਕਾਰ ਸਾਨੂੰ ਨੌਕਰੀ ਦੇ ਦੇਵੇ ਅਸੀਂ ਕੰਮ ਛੱਡ ਦਿੰਦੇ ਹਾਂ ਜੀ, ਸਾਨੂੰ ਨੌਕਰੀ ਦੇ। ਅਗਲਾ ਸਟੈਪ ਕੀ ਹੋਊ ਤੁਹਾਡਾ? ਅਗਲਾ ਸਟੈਪ ਕੋਈ ਨਹੀਂ ਹੋਣਾ ਜੀ ਸਾਡਾ, ਤਾਂ ਬਸ ਫਿਰ ਮਰਨ ਵਾਲਾ ਕੰਮ ਹੈ, ਜੇ ਰੋਜ਼ੀ ਰੋਟੀ ਨਾਲ ਹੀ ਮਰਨ 'ਚ ਹੋਜੂ, ਕੰਮ ਨਾ ਰਿਹਾ, ਕਾਰ ਨਾ ਰਿਹਾ, ਫਿਰ ਤਾਂ ਭੁੱਖੇ ਮਰਨ ਵਾਲਾ ਕੰਮ, ਫਿਰ ਅੱਗ ਲਾ ਕੇ ਮਰ ਜਾਂਗੇ, ਹੋਰ ਕਿਆ, ਇੱਥੇ ਹੀ ਮਰਾਂਗੇ। ਜੇ ਨਾ ਰੋਜ਼ੀ ਰੋਟੀ ਮਿਲੀ ਸਾਡੇ ਬੱਚੇ ਨਾ ਪਲੇ, ਸਾਡੇ ਬੱਚੇ ਭੀਖ ਦੀ ਥੋੜੀ ਮੰਗਣਗੇ ਫਿਰ, ਹੁਣ ਕੂੜੇ ਦਾ ਕੰਮ ਕਰਕੇ ਕੂੜਾ ਚੱਕ ਕੇ 30 ਦਿਨ ਕੰਮ ਕਰਕੇ 100 ਰੁਪਏ ਲੈਣਾ ਵੀ ਸਾਡਾ ਗੁਨਾਹ ਆ? ਤੁਸੀਂ 30 ਦਿਨ ਕੰਮ ਕਰਕੇ 1,50,000 ਰੁਪਏ ਤਨਖਾਹ ਆਪਣੇ ਅਕਾਊਂਟ 'ਚ ਪਾਉਂਦੇ ਹੋ? ਕਿੰਨੇ ਸਾਲ ਹੋ ਗਏ ਕੰਮ ਕਰਦੇ ਤੁਹਾਨੂੰ? 25 ਸਾਲ ਹੋ ਗਏ ਜੀ। 30 ਸਾਲ ਹੋ ਗਏ ਜੀ। ਠੀਕ ਹੈ ਜੀ, ਬਸ ਸਾਡਾ ਚਾਹੀਦਾ ਸੀ ਐਮ ਸਾਹਿਬ ਨੂੰ, ਅਸੀਂ ਸਾਫ਼ ਸੁਥਰਾ ਹੀ ਦੇਵਾਂਗੇ। ਠੀਕ ਹੈ ਭਾਅ ਜੀ।